ਇਹ ਗੱਲ ਮੈਨੂੰ ਯਾਦ ਆ ਕਿ ਉਹ ਵੀਡੀਓ ਅੱਜ ਵੀ ਦੇਖਿਆ ਦੇਖਦੇ ਹੋਣੇ ਆਪਾਂ ਕਈ ਵਾਰੀ ਪਈ ਆ ਉੱਥੇ ਮੈਂ ਮੇਰੇ ਕੋਲ ਪਈਆਂ ਸੀ ਵੀਡੀਓ ਬਾਈ ਦੀ ਸਾਰੀਆਂ ਤੇ ਉਹਦੇ ਵਿੱਚ ਉਹੀ ਗੱਲ ਸੀ ਸਾਡੇ ਗਾਤਰੇ ਪ੍ਰਭੂ ਗੁਰੂ ਸਾਹਿਬ ਕੋ ਗਾਤਰੇ ਦੀ ਦਾਤ ਮੰਗੀ ਸੀਗੀ ਤੇ ਉਸ ਵੇਲੇ ਸਾਨੂੰ ਵੀ ਅਸੀਂ ਵੀ ਚਲੋ ਨਿਰਾਸ਼ਾ ਇੱਕ ਘੜੀ ਦੀ ਹੁੰਦੀ ਪਲ ਤੋਂ ਘੜੀ ਪਲ ਤੋਂ ਪਲ ਸਾਡੇ 'ਚ ਵੀ ਸਾਰਿਆਂ 'ਚ ਆਈ ਸੀਗੀ ਕਿ ਅਸੀਂ ਹੁਣ ਕਰਾਂਗੇ ਕੀ ਪਰ ਫਿਰ ਵੀ ਇੱਕ ਸਾਨੂੰ ਨਾਲ ਦੀ ਨਾਲ ਇਹ ਵੀ ਸੀਗਾ ਕਿ ਹੋਇਆ ਕਿੱਦਾਂ ਕਿਉਂ ਹੋਇਆ ਕੀ ਹੋਇਆ ਕੀ ਨਹੀਂ ਹੋਇਆ ਨਾ ਫਿਰ ਜੋ ਬਾਈ ਦੀਪ ਦੀ ਕੁਰਬਾਨੀ ਸੀ ਜੋ ਇੱਕਦਮ ਉਹ ਇੱਕ ਕਹਿੰਦੇ ਹੁੰਦੇ ਨਾ ਕਿ ਕਈ ਕਹਿੰਦੇ ਆ ਕਿ ਬੜੀ ਜਲਦੀ ਇੱਕ ਨਾ ਪੁਰਾਣੀ ਗੱਲ ਸੀਗੀ ਮੈਂ ਨਾ ਸ਼ਿਵ ਕੁਮਾਰ ਬਟਾਲਵੀ ਦੀ ਸਿਸਟਰ ਨੇ ਇੱਕ ਵਾਰੀ ਗੱਲ ਕਹੀ ਸੀ ਕੈਨੇਡਾ ਵਿੱਚ ਕਿ ਜਿਹੜੇ ਸ਼ਿਵ ਕੁਮਾਰ ਬਟਾਲਵੀ ਸੀ ਬੜੀ ਜਲਦੀ ਚਲੇ ਗਏ ਤੁਹਾਨੂੰ ਉਹਨਾਂ ਦਾ ਵਿਛੋੜਾ ਕਹਿੰਦੇ ਉਹ ਕਿ ਜਲਦੀ ਨਹੀਂ ਚਲ ਗਿਆ ਬੜੀ ਜਲਦੀ ਜ਼ਿੰਦਗੀ 'ਚ ਕੇ ਚਲ ਗਿਆ ਕਈ ਵਾਰੀ ਆਪਾਂ 80-80 ਸਾਲਾਂ ਦੇ ਵੀ ਹੋ ਜਾਈਏ ਉਹ ਗੱਲ ਨਹੀਂ ਕਰ ਪਾਉਂਦੇ ਹੁਣ ਇਹ ਨਹੀਂ ਕਿ ਉਮਰ ਲੰਬੀ ਸੀਗੀ ਜਾਂ ਘੱਟ ਸੀਗੀ ਉਹ ਜਿੰਨੀ ਦਾਤ ਪਰ ਉਹਦੇ ਵਿੱਚ ਜਿਹੜਾ ਇੱਕ ਦੋ ਸਾਲਾਂ ਦੇ ਵਿੱਚ ਉਹ ਸਦੀਆਂ ਦੀ ਯਾਤਰਾ ਕਰ ਗਏ ਬਾਈ ਹੁਣੀ ਇਹ ਚੀਜ਼ ਉਹ ਫਿਰ ਮੇਰੇ ਦਿਮਾਗ 'ਚ ਆਇਆ ਕਿ ਨਹੀਂ ਵਾਕਈ ਗੱਲ ਸਹੀ ਹੈ ਕਿ ਜਿੱਦਾਂ ਹੁਣ ਜੋ ਬਾਈ ਦੀਪ ਨੇ ਜਿਹੜਾ ਇੱਕ ਚਣਗ ਲਾਈ ਸੀਗੀ ਉਸ ਤੋਂ ਬਾਅਦ ਸਾਡੇ ਸਹਿ ਸੁਭਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਨਾਲ ਸਾਡਾ ਸੰਪਰਕ ਬਣਿਆ ਠੀਕ ਆ ਸਾਨੂੰ ਲੱਗਾ ਕਿ ਜਿਹੜਾ ਬਾਈ ਦੀਪ ਦਾ ਇੱਕ ਔਰਾ ਸੀਗਾ ਉਹਨਾਂ ਦੀ ਪਰਸਨੈਲਿਟੀ ਸੀ ਉਹਨਾਂ ਦੀ ਸੋਚ ਦਾ ਮਿਆਰ ਸੀ ਇਹਦੇ ਬਰਾਬਰ ਦਾ ਕੋਈ ਸ਼ਖਸ ਹੋਣਾ ਚਾਹੀਦਾ ਵਾ ਅਤੇ ਸੰਪੂਰਨ ਤੌਰ 'ਤੇ ਸਮਰਪਿਤ ਹੋਣਾ ਚਾਹੀਦਾ ਵਾ ਅਤੇ ਫਿਰ ਇਹ ਸਾਡੀ ਚੰਗੇ ਭਾਗ ਕਹਿ ਲਓ ਕੌਮ ਦੇ ਚੰਗੇ ਭਾਗ ਕਹਿ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ 'ਚ ਸਾਡੇ ਕੋਲ ਆਏ ਅਤੇ ਉਹਨਾਂ ਨੇ ਪ੍ਰੋਪਰ ਪਹਿਰਾ ਵੀ ਦੇ ਰਹੇ ਆ ਅਤੇ ਤੁਹਾਡੇ ਸਾਹਮਣੇ ਹੀ ਆ ਠੀਕ ਆ ਨਾ ਜਥੇਬੰਦੀ ਨੇ ਜੋ ਵੀ ਉਸ ਵੇਲੇ ਸਿੰਘਾਂ ਨੇ ਸਾਰੀ ਸਾਰੀ 16 ਮੈਂਬਰੀ ਕਮੇਟੀ ਸੀਗੀ ਉਹਨਾਂ ਨੇ ਫੈਸਲਾ ਲਿਆ ਅਤੇ ਚਲੋ ਕਈ ਕਈ ਚੀਜ਼ਾਂ ਹੋਰ ਵੀ ਬਹੁਤ ਹੋਈਆਂ ਪਰ ਐਂਡ ਵਿੱਚ ਮੈਨੂੰ ਲੱਗਦਾ ਕਿ ਹੁਣ ਕੌਮ ਨੂੰ ਪਤਾ ਲੱਗ ਗਿਆ ਕਿ ਸਾਰਾ ਕੁਝ ਜੋ ਸ਼ੁਰੂ ਅੱਜ ਪ੍ਰੋਪੋਗੈਂਡੇ ਹੁਣ ਵੀ ਪ੍ਰੋਪੋਗੈਂਡੇ ਤਾਂ ਜੇ ਵੀ ਹੋ ਹੀ ਰਿਹਾ ਵੈਸੇ ਇਹ ਪਾਰਟ ਆ ਜੀ ਇਹ ਪਾਰਟ ਆ ਜਿੱਦਾਂ ਹਰ ਇੱਕ ਅੰਧੇਰੇ ਦੇ ਪਿੱਛੇ ਸਵੇਰਾ ਜਾਂ ਇਹ ਚੀਜ਼ ਦੋਨੋਂ ਪਾਸੇ ਹੁੰਦੀ ਆ ਕੋਈ ਚੱਕਰ ਨਹੀਂ ਹੈ ਨਾ ਇਹ ਚੱਲਣੀ ਚੱਲਣੀ ਆ ਜਿੱਥੇ ਦੁੱਖ ਆ ਉੱਥੇ ਸੁੱਖ ਆ ਜਿੱਥੇ ਵਿਰੋਧ ਆ ਉੱਥੇ ਤੁਹਾਡਾ ਪਿਆਰ ਵੀ ਮਿਲਦਾ ਵਾ ਠੀਕ ਹੈ ਕਿ ਨਹੀਂ ਘਰ ਅਸੀਂ ਜਦੋਂ ਅੰਤਿਮ ਸੰਸਕਾਰ ਜਾਣ ਤੋਂ ਪਹਿਲਾਂ ਨਾ ਦੀਪ ਦੇ ਪਹੁੰਚੇ ਅਸੀਂ ਵੀ ਉੱਥੇ ਅਤੇ ਜਦੋਂ ਲੈ ਕੇ ਆਏ ਡੈੱਡ ਬੋਡੀ ਨੂੰ ਅਤੇ ਉਦੋਂ ਹਰ ਕੋਈ ਕਹਿ ਰਿਹਾ ਸੀ ਕਿ ਇੱਕ ਦੀਪ ਨਹੀਂ ਗਿਆ ਇਹ ਲੱਖਾਂ ਦੀਪ ਜਗਾ ਕੇ ਗਿਆ ਉਦੋਂ ਲੋਕਾਂ ਨੇ ਕਿਹਾ ਸੀ ਅਤੇ ਕਈ ਵਾਰ ਨਾ ਮਨ 'ਚ ਉਹੀ ਖਿਆਲ ਆਉਂਦੇ ਸੀ ਕਿ ਇਹ ਜਿਹੜੇ ਗੱਲਾਂ ਹੈਗੀਆਂ ਵਾ ਸੱਚਾਈ ਹੋਊਗੀ ਇਹ ਅਤੇ ਅੱਜ ਲੱਗਦੀ ਕੋਈ ਗੱਲ ਸੱਚਾਈ ਆ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਸੰਦੀਪ ਨੰਗਲੰਬੀਆਂ ਦੀ ਗੱਲ ਕਰੀਏ ਦੀਪ ਸਿੱਧੂ ਦਾ ਅਚਾਨਕ ਚਲੇ ਜਾਣਾ ਵਰਤਾਰਾ ਕਲਾ ਦੀ ਗੱਲ ਕਰਦਾ ਸੀ ਉਹ ਉੱਥੇ ਉਹਨੇ ਨਸਲਾਂ ਦੀ ਲੜਾਈ ਦੀ ਗੱਲ ਕੀਤੀ ਜਿੱਥੇ ਸਾਨੂੰ ਪਤਾ ਨਹੀਂ ਥਾ ਕਿਉਂਕਿ ਸਾਨੂੰ ਵੀ ਕਈ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਸਿੱਖਣ ਵਾਸਤੇ ਮਿਲਦੀਆਂ ਭਾਵੇਂ ਅਸੀਂ ਮੀਡੀਆ 'ਚ ਕੰਮ ਕਰਦੇ ਹਾਂ ਪਰ ਉੱਥੇ ਸਿੱਖਣ ਵਾਸਤੇ ਮਿਲਦੀਆਂ ਬਾਈ ਦੀਪ ਨੂੰ ਜਦੋਂ ਮਿਲਣਾ ਉਹਨੇ ਇੱਕ ਵੱਖਰੀ ਗੱਲ ਛੱਡ ਕੇ ਜਾਣੀ ਮੀਡੀਆ ਨਾਲ ਹੱਸ ਕੇ ਬੋਲਣਾ ਮੀਡੀਆ 'ਚ ਵਿਚਰਨਾ ਫਿਰ ਉਹ ਕਹਿਣ ਦਾ ਗੱਲ ਕਰਨ ਦਾ ਤਜਰਬਾ ਹੀ ਵੱਖਰਾ ਸੀ ਉਹਨਾਂ ਦਾ ਅਤੇ ਇੱਕ ਨਹੀਂ ਉਹਨਾਂ ਨੇ ਨੌਜਵਾਨਾਂ ਨੇ ਕਿਹਾ ਕਿ ਇੱਕ ਨਹੀਂ ਚਿਣਕ ਜਗਾਈ ਆ ਲੱਖਾਂ ਦੀਪ ਹੋਣਗੇ ਇਹ ਲੱਗਦਾ ਤੁਹਾਨੂੰ ਬਿਲਕੁਲ ਜੀ ਬਿਲਕੁਲ ਜੀ ਤੁਸੀਂ ਇਹ ਦੇਖ ਲਓ ਕਿ ਇਕੱਲੇ ਪੰਜਾਬ ਦੀ ਧਰਤੀ 'ਤੇ ਨਹੀਂ ਇਕੱਲੇ ਹੁਣ ਤੁਸੀਂ ਇਹ ਦੇਖੋ ਕਿ ਹਰਿਆਣੇ ਦੇ ਵਿੱਚੋਂ ਸਾਨੂੰ ਕਿੰਨੇ ਫੋਨ ਆ ਰਹੇ ਆ ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਕੱਲ੍ਹ ਇੱਕ ਸਿੰਘ ਕੈਨੇਡਾ ਦੀ ਧਰਤੀ ਤੋਂ ਆਇਆ ਸ਼ਾਇਦ ਮੈਂ ਤੁਹਾਨੂੰ ਜਲਦੀ ਮਿਲਾਊਂਗਾ ਉਹ ਸਾਰਾ ਕੁਝ ਛੱਡ ਕੇ ਆ ਗਿਆ ਉਹ ਸਾਰਾ ਕੁਝ ਛੱਡ ਕੇ ਆ ਗਿਆ ਕਿ ਮੇਰੀ ਸੇਵਾ ਲਓ ਕਿੱਥੇ ਲਾਉਣੀ ਆ ਅਤੇ ਇੱਦਾਂ ਦੇ ਸੈਂਕੜੇ ਨੌਜਵਾਨਾਂ ਦੇ ਫੋਨ ਸਾਡੀ ਜਥੇਬੰਦੀ ਦੇ ਨੰਬਰ 'ਤੇ ਆਉਂਦੇ ਆ ਕਿ ਅਸੀਂ ਸਾਰਾ ਕੁਝ ਛੱਡਣ ਨੂੰ ਤਿਆਰ ਹਾਂ ਦੱਸੋ ਸੇਵਾ ਕਿੱਥੇ ਲਾਉਣੀ ਆ ਕੀ ਕਰਨਾ ਮਤਲਬ ਕੌਮ ਦੇ ਵਿੱਚ ਬਾਈ ਦੀਪ ਕਹਿੰਦੇ ਸੀ ਕਿ ਪੰਥ ਤਾਂ ਜਗਦਾ ਪਿਆ ਵਾ ਬਸ ਆਵਾਜ਼ ਦੇਣ ਵਾਲਾ ਚਾਹੀਦਾ ਵਾ ਹੁਣ ਸਭ ਨੂੰ ਵੱਡੀ ਗੱਲ ਹੈ ਕਿ ਲੀਡਰ ਦੇਖੋ ਲੀਡਰ ਪੈਦਾ ਕਰਨੇ ਬੜੇ ਮੁਸ਼ਕਲ ਹੁੰਦੇ ਆ ਕੌਮ ਤਾਂ ਗੁਰੂ ਸਾਹਿਬ ਨੇ ਸਾਜੀ ਹੋਈ ਉਹ ਤਾਂ ਰਹਿਣੀ ਰਹਿਣੀ ਆ ਸਿਰਫ ਵੰਗਾਰਨ ਵਾਲਾ ਚਾਹੀਦਾ ਅਤੇ ਅੱਜ ਉਹੀ ਵਰਤਾਰਾ ਵਰਤਦਾ ਪਿਆ ਕਿ ਕੌਮ ਦੇ ਵਿੱਚ ਜਿੱਦਾਂ ਕਹਿੰਦੇ ਹੁੰਦੇ ਨਾ ਕਿ ਇੱਕ ਖੜੌਤ ਆਈ ਸੀ ਇੱਕ ਪਿਆਸੀ ਧਰਤੀ ਵਾਂਗੂ ਉਹੀ ਗੱਲ ਹੋਈ ਆ ਕਿ ਇਹ ਉਹ ਮੈਦਾਨ ਪਿਆਸਾ ਪਿਆ ਸੀਗਾ ਠੀਕ ਆ ਉਹ ਅੱਜ ਤੁਹਾਡੇ ਸਾਹਮਣੇ ਹੀ ਆ